Hello students, myself Sarita Devi, biology lecturer, Government Girls Senior Secondary School, JANDIALA. I would like to discuss the topic drugs. Say no to drugs. So what is drug addiction? Addiction होना या drugs दे आदी होना, that means कि if a person having to use the drugs repeatedly, बार drugs ਦੀ ਵਰਤੋਂ ਕਰਨਾ, ਉਸਨੂੰ ਅਸੀਂ drug addiction ਕਹਿੰਦੇ ਆ, ਆਦੀ ਹੋਣਾ। ਜਿਸ ਤਰ੍ਹਾਂ what are the damage caused by the drugs? Their mental health disturb ਹੁੰਦੀ ਹੈ, person ਦੀ health ਖਰਾਬ ਹੁੰਦੀ ਹੈ, ਫੈਮਿਲੀ ਡਿਸਟਰਬ ਹੁੰਦੀ ਹੈ, ਕੈਰੀਅਰ ਡਿਸਟਰਬ ਹੁੰਦਾ ਹੈ, ਐਸ ਵੈਲ ਐਸ ਰਿਲੇਸ਼ਨਸ਼ਿਪ ਵਿਦ ਦ ਫਰੈਂਡਸ, ਜੋ ਆਪਣੇ ਸਾਥੀਆਂ ਨਾਲ ਰਿਲੇਸ਼ਨਸ਼ਿਪ ਹੈ ਦੈਟ ਇਜ਼ ਆਲਸੋ ਡਿਸਟਰਬਡ, ਔਰ ਜੋ ਆਪਸ ਕਮਿਊਨਿਟੀ ਦੀ ਰਿਲੇਸ਼ਨਸ਼ਿਪ ਹੈ ਦੈਟ ਇਜ਼ ਆਲਸੋ ਡਿਸਟਰਬਡ। ਨਾਓ ਵਟ ਇਜ਼ ਐਡਿਕਸ਼ਨ? ਸੋ ਐਡਿਕਸ਼ਨ ਇਜ਼ ਨੋਟ ਲਿਮਿਟਿਡ ਟੂ ਡਰੱਗਸ। ਸਿਰਫ ਆਦੀ ਹੋਣਾ ਦੈਟ ਮੀਨਸ ਕਿ ਸਿਰਫ ਡਰੱਗਸ ਜਾਂ ਐਲਕੋਹਲ ਦੇ ਫੋਰ ਐਡਿਕਸ਼ਨ ਨਹੀਂ ਹੋਣਾ। ਇਟ ਮੀਨਸ ਕਿ ਵੈਨ ਅ ਪਰਸਨ ਕੋਈ ਅਡਿਕਟ ਫੂਡ ਨੂੰ ਵੀ ਹੋ ਸਕਦਾ ਹੈ, ਜਿਸ ਤਰ੍ਹਾਂ ਕਿ ਫਾਸਟ ਫੂਡ ਨੂੰ, ਜਾਂ ਗੈਮਲਿੰਗ ਹੈ, ਸ਼ੋਪਿੰਗ ਹੈ। ਇੱਕ ਜਿਹੜੀ ਅੱਜ ਕੱਲ੍ਹ ਦੀ ਅਡਿਕਸ਼ਨ ਹੈ ਦੈਟ ਇਜ਼ ਮੋਬਾਈਲ ਅਡਿਕਸ਼ਨ। ਔਰ ਦੀਸ ਅਡਿਕਸ਼ਨਸ ਦੇ ਬਿਨਾਂ ਜਿਹੜੀ ਉਹ ਲਾਈਫ ਆਪਣੀ ਨਹੀਂ ਜੀ ਸਕਦਾ ਦੈਟ ਪਰਸਨ। ਸੋ ਜਿਹੜੀ ਹੈਲਦੀ ਲਾਈਫ ਸਟਾਈਲ ਹੈ ਦੈਟ ਇਜ਼ ਡਿਸਟਰਬਡ ਵੈਨ ਥਿੰਗਸ ਗੈਟ ਆਊਟ ਆਫ ਹੈਂਡ। ਕੰਪਲਸਿਵਲੀ ਅਸੀਂ ਉਸ ਚੀਜ਼ ਵੱਲ ਨੂੰ ਖਿੱਚੇ ਜਾਂਦੇ ਹਾਂ, ਦੈਟ ਇਜ਼ ਨੋਨ ਐਜ਼ ਐਡਿਕਸ਼ਨ। ਸੋ ਦ ਪਰਸਨ ਇਜ਼ ਨੋ ਲੋਂਗਰ ਇਨ ਚਾਰਜ ਆਫ ਦੇਅਰ ਲਾਈਫ। ਆਪਣੇ ਹੱਥ ਵੱਸ ਉਹ ਲਾਈਫ ਨਹੀਂ ਰਹਿੰਦੀ ਹੈ। ਦੈਟ ਪਰਸਨ ਸਟਾਰਟਸ ਡਿਪੈਂਡਿੰਗ ਅਪੋਨ ਦੀ ਅਦਰਸ। ਦੀ ਐਡਿਕਸ਼ਨ ਕੈਨ ਟੇਕ ਓਵਰ ਪਰਸਨਸ ਇੰਟਾਇਰ ਲਾਈਫ। ਸੋ ਉਹਦੇ ਲਈ ਹੋਰ ਕੋਈ ਚੀਜ਼ ਕੋਈ ਮੈਟਰ ਨਹੀਂ ਕਰਦੀ। ਐਸ ਅ ਰਿਜ਼ਲਟ ਦ ਪਰਸਨ ਗੈਟਸ ਐਡਿਕਟਿਡ ਟੂ ਅ ਪਰਟੀਕੂਲਰ ਥਿੰਗ। ਸੋ ਹਾਊ ਡਸ ਐਡਿਕਸ਼ਨ ਸਟਾਰਟ? ਫਸਟ ਇਜ਼ ਐਕਸਪੈਰੀਮੈਂਟੇਸ਼ਨ ਦੀ ਤੌਰ 'ਤੇ ਜਿਹੜੀ ਡਰੱਗਸ ਲਏ ਜਾਂਦੇ ਹੈ, ਫਿਰ ਉਸ ਦੀ ਰੈਗੂਲਰ ਯੂਜ਼ ਕੀਤੀ ਜਾਂਦੀ ਹੈ। ਦੈਨ ਉਸ ਦੇ ਓਵਰਡੋਜ਼ ਲਈ ਜਾਂਦੀ ਹੈ, ਰਿਸਕੀ ਯੂਜ਼ ਹੋ ਜਾਂਦਾ ਹੈ। ਦੈਨ ਦ ਪਰਸਨ ਬਿਕਮਸ ਡਿਪੈਂਡੈਂਟ ਔਨ ਦੈਟ ਡਰੱਗਸ। ਸੋ ਟੋਟਲ ਡਿਪੈਂਡੈਂਸ ਮੀਨਸ ਕਿ ਉਹ ਪਰਸਨ ਕੈਨ ਨੋਟ think of living without that thing. Now name the types of drugs. These are the drugs ਕਿਹੜੀਆਂ ਹੈ? ਮੈਰੀਜੂਨਾ, ਹੀਰੋਇਨ, ਕੋਕੀਨ, ਐਲਕੋਹਲ, ਟੋਬੈਕੋ, lysergic acid diethylamide, speedballs, moly, MDMA, that is also this stimulant है, ketamine and crystal. These are the types of drugs. Now build a meaningful drug free life. drugs ਤੋਂ ਕਿਸ ਤਰ੍ਹਾਂ ਅਸੀਂ ਬਚਾਵ ਆਪਣਾ ਕਰ ਸਕਦੇ ਹਾਂ? ਕੋਈ ਆਪਣੀ ਨਿਊ ਹੌਬੀ ਡਿਵੈਲਪ ਕਰੋ। ਇਸ ਤਰ੍ਹਾਂ ਦੀ ਕੋਈ ਹੌਬੀ ਹੋਣੀ ਚਾਹੀਦੀ ਹੈ, ਲਾਈਕ ਪੇਂਟਿੰਗ, ਡਰਾਇੰਗ, ਗੇਮਸ। ਸੋ ਅਡੋਪਟ ਅ ਪੈਟ ਵੀ ਰੱਖ ਸਕਦੇ ਹੋ ਤੁਸੀਂ। ਗੈਟ ਇਨਵੋਲਵ ਇਨ ਕਮਿਊਨਿਟੀ ਵਰਕ ਦੇ ਵਿੱਚ ਇਨਵੋਲਵਮੈਂਟ ਕਰੋ। ਕੋਈ ਆਪਣੀ ਲਾਈਫ ਦਾ ਗੋਲ ਰੱਖੋ। ਲੁੱਕ ਆਫਟਰ ਯੋਰ ਹੈਲਥ। ਦੀਸ ਆਰ ਦਾ ਮੀਨਿੰਗਫੁਲ ways by which you can live a life without drugs. So next, behavioral problems. What are the problems the person faces due to the drugs? Paranoia, that is harming yourself. ਪਾਗਲਪਨ ਜਿਸ ਨੂੰ ਅਸੀਂ ਕਹਿੰਦੇ ਹਾਂ। feeling that you are being treated in some way, ਪੀਪਲ ਆਰ ਵਾਚਿੰਗ ਯੂ। ਇਸ ਤਰ੍ਹਾਂ ਲੱਗਦਾ ਹੈ ਕਿ ਸਾਨੂੰ ਲੋਕ ਦੇਖ ਰਹੇ ਹੈ, ਜਾਂ ਅਸੀਂ ਇਸ ਤਰ੍ਹਾਂ ਦਾ ਇਹਦੇ ਵਿੱਚ ਫੀਲ ਹੁੰਦਾ ਹੈ ਕਿ ਵੀ ਆਰ ਹਾਰਮਿੰਗ, ਸਮਬਡੀ ਇਜ਼ ਹਾਰਮਿੰਗ ਯੂ, ਔਰ ਯੂ ਆਰ ਹਾਰਮਿੰਗ ਯੂਰ ਓਨ ਸੈਲਫ ਹੇਅਰ। ਸੋ ਅਗਰੈਸਿਵਨੈਸ, ਇਸ ਤਰ੍ਹਾਂ ਦੀ ਗੁੱਸਾ ਆਉਣਾ ਜਾਂ ਅਟੈਕ ਕਰਨਾ ਕਿਸੇ 'ਤੇ, ਫੋਰਸੀਬਲ ਕੋਈ ਐਕਸ਼ਨ ਕਰਨਾ, ਦੈਟ ਇਜ਼ ਅਗਰੈਸਿਵਨੈਸ। ਹੈਲੂਸੀਨੇਸ਼ਨਸ means sensory experience that appears real but are created by your own mind. like ਜਿਸ ਤਰ੍ਹਾਂ ਤੁਹਾਨੂੰ ਆਵਾਜ਼ ਸੁਣਨੀ ਹੈ, ਆਵਾਜ਼ਾਂ ਸੁਣਦੀਆਂ ਬਟ ਦੇ ਆਰ ਨੋਟ ਦੇਅਰ, ਬਟ ਸਾਨੂੰ ਆਵਾਜ਼ਾਂ ਸੁਣਾਈ ਦਿੰਦੀਆਂ। ਸਾਨੂੰ ਇਸ ਤਰ੍ਹਾਂ ਦੇ ਇਮੇਜਿਸ ਦਿਖਦੇ ਆ ਜਿਹੜੇ ਕਿ ਨਹੀਂ ਹੈ। ਜਜਮੈਂਟਲ ਇੰਪੇਅਰਡ ਜਜਮੈਂਟ, ਸਹੀ ਯੂ ਕੈਨ ਨੋਟ ਜੱਜ ਬਿਟਵੀਨ ਦ ਰਾਈਟ ਐਂਡ ਰੋਂਗ। ਇੰਪਲਸਿਵਨੈਸ, ਇਹਦੇ ਵਿੱਚ ਕੋਈ ਯੂ ਕੈਨ ਨੋਟ ਥਿੰਕ ਵਿਦਾਊਟ ਥਿੰਕਿੰਗ, ਯੂ ਸੇ ਸਮਥਿੰਗ ਵਿਦਾਊਟ ਥਿੰਕਿੰਗ। ਇਹਦੇ ਵਿੱਚ ਸੋਚਣ ਸਮਝਣ ਦੀ ਸ਼ਕਤੀ ਜਿਹੜੀ ਉਹ ਘੱਟ ਜਾਂਦੀ ਹੈ। ਲੋਸ ਆਫ ਸੈਲਫ ਕੰਟਰੋਲ, ਯੂ ਕੈਨ ਨੋਟ ਕੰਟਰੋਲ ਯੋਰ ਸੈਲਫ, ਯੂ ਹੈਵ ਲੋਸਟ ਦ ਪਾਵਰ ਆਫ ਸੈਲਫ ਕੰਟਰੋਲ। then what are the health problems that are associated with the intake of the drugs? It weakens the immune system. जो साडा immune system है that is
weakened. So immunity ਦੇ ਨਾਲ ਜਿਹੜੀ ਹੈ ਕਿ ਸਾਡੀ it is the ability to fight against the diseases, so weak ਹੋ ਜਾਂਦੀ ਹੈ. And moreover infections ਜਿਹੜੇ ਆ, we are most susceptible to these infections. Cardiovascular conditions ਜਿਹੜੀ these cause cardiovascular conditions ranging from abnormal heart rate to heart attacks, nausea, chakkar aana, vomiting, so abdominal pain is there. There is cause the liver to work harder, so possibly there is a damage to the liver. Then there are nervous ਦੇ ਨਾਲ related diseases ਹੋ ਸਕਦੀਆਂ, brain damage ਹੋ ਸਕਦੀ ਹੈ. Sometimes the reproductive organs are also affected. So overcoming drug addiction, how can you overcome the drug addiction? So build a social network. You can call your friends, close friends and family. Then consider moving to a sober living home. Make meetings priority. Meet your friends, meet your relatives. Make break with old drug buddies. If your buddies that are taking drugs, ਜਾਂ ਤੁਹਾਡੇ ਦੋਸਤ ਮਿੱਤਰ ਇਸ ਤਰ੍ਹਾਂ ਦੇ ਆ ਜਿਹੜੇ ਕਿ ਡਰੱਗਸ ਲੈਂਦੇ ਆ, ਉਹਨਾਂ ਤੋਂ ਦੂਰ ਰਹੋ. ਅਵੋਇਡ ਬਾਰਸ ਐਂਡ ਕਲੱਬਸ, ਔਰ ਜਿੱਥੇ ਡਰਿੰਕਸ ਵਗੈਰਾ ਹੈ ਜਾਂ ਬਾਰਸ ਹੈ, ਅਵੋਇਡ that places. So whenever you take any medicine or prescriptions, be careful about that too. Now next is decide to make a change. How can you make a change? The way you deal with the stress, how you deal with the stress ਨੂੰ ਜਿਹੜੀ ਹੈ you should deal it with the positive mind. Then what you do in your free time, that should be proper utilization of time. How you think about yourself, always think positive about yourself. By these methods you can overcome drug addiction. So say no to drugs and avoid drugs, lead a healthy life and focus on your goals. Thank you.